पिछले लंबे समय तो किसानों वालों केंद्र सरकार खिलाफ रोस प्रदर्शन धरना जारी है, क्योंकि केंद्र सरकार वालों लिया गए खेती कानूनों रद्द कराने लिए पूरे भारत का किसान सड़कों उतरिया होया है और पिछले 10 दिनों तो दिल्ली में डटे हुए हैं। इसे दे चलते श्री मुक्तसर साहब के गुरु नानक कॉलेज के विद्यार्थियों ने किसानों के हक में रोस मार्च कढ़िया। प्रोटेस्ट हो रहा साढ़े गुरु नानक कॉलेज की स्टूडेंट कौंसल जिदे बहुत सारे लड़के ते लड़कियां ने उन्हां दी नुमाइंदगी हो रहा जी। साढ़े सारे स्टाफ का इन्हां दे नाल पूर्ण सहयोग आ, असीं इन्हां सहयोग दे रहे हां। जिहड़ी केंद्र सरकार ने काले कानून बनाए ने ते ना आर्डिनेंस लैके आए ने, नाल पराली का एक नवा कानून लैके आए ने, उन्हां नूं रद्द कराउण दे लई किसानां लई मजदूरां दे जिहड़ा बहुत ज़्यादा खिलाफ आ ਉਹਦੇ ਹੱਕਾਂ ਦੇ ਵਿੱਚ ਲਈ ਅੱਜ ਅਸੀਂ ਮੁਜ਼ਾਹਰੇ ਕਰ ਰਹੇ ਹਾਂ। ਕਿੰਨੇ ਸਟੂਡੈਂਟਸ ਤੁਹਾਡੇ ਨਾਲ ਨੇ ਅੱਜ ਜਿਹੜੇ ਤੁਸੀਂ ਸੜਕਾਂ ਤੇ? ਸਾਡੇ ਨਾਲ ਲਗਭਗ 2000 ਲੜਕਾ 2000 ਲੜਕਾ ਲੜਕੀ ਸਾਡੀਆਂ ਵੂਮਨ ਮੈਨ ਜਿਹੜੇ ਸਾਡੇ ਸਟੂਡੈਂਟਸ ਨੇ ਇਹ ਸਾਡੇ ਨਾਲ ਨੇ। ਸਾਡਾ 150-200 ਦੇ ਵਿੱਚ ਫੈਕਲਟੀ ਆ ਜਿਹੜੀ ਉਹਨਾਂ ਨੂੰ ਸਹਿਯੋਗ ਦੇ ਰਹੀ ਹੈ। फेसबुक ते असी जिस तरह का भी स्टूडेंट ट्विटर ते अज आ गए साडे स्टूडेंट किसान साडे, असी उन्हां दे राही भी किसानां दी हक दे विच आवाज बुलंद कर रहे हां। सवेरा पंजाब लई श्री मुक्तसर साहिब तों गुरिंदर सिंह सेखों दी रिपोर्ट। फगवाड़ा विच उस समय हफड़ा तफड़ी का माहौल बन गया जो भाजपा प्रधान अश्विनी शर्मा फगवाड़ा के सतनामपुरा विच एक रेस्टोरेंट विच पार्टी वर्करां नाल मीटिंग करन पहुंचे। इस दौरान कांग्रेसी वर्कर वालों भाजपा प्रधान का काले झंडे विखा के विरोध भी किया गया। अश्विनी शर्मा जो एक बीजेपी का प्रधान आ वड्डी भाजपा का, उहदा असीं घराब कीता पर शांतिमय नाल कीता, कोई वायलेंस नहीं कीता। जिद्दां प्रशासन कह रहा वा असीं उहनां दे हदायतां नाल ही कर रहे हैं, सिर्फ दिखा रहे हैं झंडियां असीं कालियां। जिहड़े काले कानून नरेंद्र मोदी सरकार ने पास किए आ धक्केशाही नाल लोक सभा विच, जो साडी किसानी नूं मार दूगे, ते दूजी गल जो खट्टर सरकार ने जुल्म कीते आ किसानां दे ओह निंदनयोग आ। कल्ले किसानां ते नहीं, उन्हां ने पूरी एक इंसानियत ते जुल्म कीता वा। सड़कां पटदियां नैशनल हाईवे दियां, सरकारां सड़कां बणांदियां वा, पटदियां नहीं। अब उग्रवादी नहीं सीगे, उन्हां दी हिंदुस्तान दी धरती दा हिस्सा वा। जिन्ना अधिकार हिंदुस्तान के खट्टर मोदी का वा, उन्ना ही पंजाब के हर एक बछंदे का वा, साडा वा ते किसान का वा। तुसीं कराओ पूरा बीजेपी का करूंगे जां अश्विनी शर्मे का करूंगे? असीं बीजेपी का कराए हैं, अश्विनी शर्मा लीडर आ पंजाब दा, तां करके कराए हैं। तुहाडे इस घराओ दौरान बीजेपी वर्करा वालों भी तुहाडे सामने आके जिहड़ा नारेबाजी होई है, ना डरदे आ ना डराने आ, शांतमय तरीके नाल करदे आ। ਉਹ ਉਹਨਾਂ ਦਾ ਬੈਨਰ ਸੀਗਾ, ਬੀਜੇਪੀ ਬੈਨਰ ਆ, ਉਹ ਅੰਦਰੋਂ ਮਜਬੂਰ ਆ, ਉਹਨਾਂ ਨੂੰ ਅੰਦਰੋਂ ਪਤਾ ਵਾ ਕਿ ਉਹ ਗਲਤ ਆ, ਕਾਲੇ ਕਾਨੂੰਨ ਆ। ਆ ਤੁਸੀਂ ਵੀ ਦੇਖਿਆ ਵਾ ਉਹ ਕਿੰਨੇ ਕੁ ਬੰਦੇ ਸੀਗੇ ਬੀਜੇਪੀ ਦੇ, ਦੋ ਤਿੰਨ ਜਾਣੇ ਦੋ ਤਿੰਨ ਨਾਰੇ ਲਾ ਕੇ ਚੜ ਗਏ, ਕਿਉਂ? ਉਹਨਾਂ ਨੂੰ ਪਤਾ ਉਹਨਾਂ ਇਨਸਾਨੀਅਤ ਆ, ਉਹਨਾਂ ਨੂੰ ਅਲਾਓ ਨਹੀਂ ਕਰਦੀ ਸੀਗੀ ਤੁਹਾਡੇ ਮੁਹਰੇ ਖੜਨ। ਅਸੀਂ ਸਭ ਤੋਂ ਵੱਡੀ ਗੱਲ ਆ, ਅਸੀਂ ਕੋਈ ਕਾਂਗਰਸ ਦਾ ਯੂਥ ਕੋਈ ਬੈਨਰ ਲੈ ਕੇ ਨਹੀਂ ਆਏ, ਅਸੀਂ ਇੱਕ ਆਮ ਪਰਿਵਾਰ ਤੋਂ ਆਏ ਹਾਂ, ਅਸੀਂ ਇੱਕ ਕਿਸਾਨੀ ਨੂੰ ਹਮਾਇਤ ਕਰਨ ਆਏ ਹਾਂ, ਅਸੀਂ ਇੱਥੇ ਕਿਸਾਨੀ ਦਾ ਝੰਡਾ ਮਕਬੂਲ ਕਰਨ ਆਏ ਹਾਂ, ਕੋਈ ਪਾਰਟੀ ਵਜ ਨਹੀਂ ਕਰ ਰਹੇ। सवेरा पंजाब लई फगवाड़ा तो रमेश लाल की रिपोर्ट। केंद्र सरकार वालों पास किए खेती कानूनों रद्द कराने लई पिछले 3 महीनों तो रोस प्रदर्शन कर रहे किसान ते मजदूर संघर्ष कमेटियां ने जिथे कि दिल्ली नूं घेरा पाया होया है, उत्थे किसानों के समर्थन में आईया कुछ जथेबंदियों वालों इस अंदोलन में वध चढ़ के हिस्सा पाया जा रहा है। इसे दे तहत कंबाइन संघर्ष कमेटी तरन तारण की अगवाई में नैशनल हाईवे 54 से स्थित टोल प्लाजा उस्मा तरन तारण उपर मोदी सरकार का पुतला फूकया गया और टोल प्लाजा से धरना लाया गया। अज वेखो जी, जिहड़े मोदी सरकार वल्लों 3 जिहड़े काले कानून आ, लोक मारू जिहड़े खेती कानून लियांदे आ, उन्हां दे विरोध दे विच सारे जिहड़े भारत दे विच पुतले फूके जा रहे, ते उहदे विरोध दे विच अज असीं कंबाइन संघर्ष कमेटी ते किसान मजदूर संघर्ष कमेटी ने जिहड़ा उत्थे पुतला फूकिया। ते किन्ने चिर तों तुसीं इहदे टोल प्लाजे ते धरना ला के बैठे, जे कदों तक जे धरना जारी रहेगा, जे की मंग है तुहाडी? 60 दिनां तों उपर हो गए जी अज इत्थे धरना लगे नूं, ते जिन्ना चिर मोदी सरकार कोई किसानां दा जिहड़ा हल नहीं करदी, उन्नां चिर जिहड़ा टोल प्लाजे ते जिहड़ा धरना जारी। ਜਿੱਦਾਂ ਕੇਂਦਰ ਸਰਕਾਰ ਦਿੱਲੀ ਜਿਹੜੇ ਬੈਠੇ ਸਾਰੇ ਕਿਸਾਨ ਸੰਘਰਸ਼ ਕਮੇਟੀਆਂ ਵਾਲੇ ਜਾਂ ਮਜ਼ਦੂਰਾਂ ਵਾਲੇ, ਅਤੇ ਉਹ ਜੇ ਉਹ ਕਿ ਨਾ ਹੋਇਆ ਰੱਦ, ਤਾਂ ਫਿਰ ਕੀ ਅਗਲਾ ਸੰਘਰਸ਼ ਹੋਊਗਾ ਤੁਹਾਡਾ ਜੀ? ਇਦੋਂ ਵੇਖੋ ਜੀ, ਜਿਹੜਾ ਉਹ ਸਾਡੀਆਂ ਜਿਹੜੀਆਂ ਜਥੇਬੰਦੀਆਂ ਉੱਥੇ ਬੈਠੀਆਂ ਵਾ, ਜਿਹੜੇ ਸਾਡੇ ਆਗੂ ਆ, ਬਹੁਤ ਸੁਲਝੇ ਦੇ ਸਿਆਣੇ ਆ, ਉਹਨਾਂ ਦੇ ਪ੍ਰੋਗਰਾਮ ਸਾਰ ਜਿੱਦਾਂ ਵੀ ਉਹਨਾਂ ਦਾ ਜਿਹੜਾ ਉਹ ਆਪਣਾ ਅਗਲਾ ਸੰਘਰਸ਼ ਹੋਊਗਾ ਉਹ ਇਹਦੇ ਨਾਲ ਤਿੱਖਾ ਹੀ ਹੋਊਗਾ। ਤੁਹਾਨੂੰ ਵੀ ਲੱਗਦਾ ਕਿ
ਜਿਹੜਾ ਮੁੱਦਾ ਵਾ ਠੀਕ ਹੁੰਦੇ ਹੈਗੇ ਹੱਲ ਹੈਗੇ ਕਿ ਨਹੀਂ ਹੈਗੇ? ਦੇਖੋ ਜੀ, ਮੋਦੀ ਸਰਕਾਰ ਅੱਜ ਜਿਹੜੀ ਉਹ ਗੋਡਿਆਂ ਭਾਰ ਹੋਈ ਪਈ ਆ, ਕਿਉਂਕਿ ਦਿੱਲੀ ਦੇ ਜਿਹੜੇ ਅੱਜ ਲੱਖਾਂ ਹੀ ਲੋਕ ਜਿਹੜੇ ਦਿੱਲੀ ਦੇ ਵਿੱਚ ਜਾ ਕੇ ਬੈਠੇ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕਰ ਰਹੇ ਆ, ਇਸ ਕਰਕੇ ਸਾਨੂੰ ਜਾਪਦਾ ਵਾ ਜਿਹੜੀ ਸਰਕਾਰ ਉਹ ਪਿੱਛੇ ਜਾ ਰਹੀ ਆ, ਅਤੇ ਜ਼ਰੂਰ ਇਹਨਾਂ ਕਾਨੂੰਨਾਂ ਦਾ ਜਿਹੜਾ ਹੱਲ ਹੋਊਗਾ ਇਹਨਾਂ ਬਿੱਲਾਂ। ਜਿਹੜਾ ਭਾਰਤ ਬੰਦ 8 ਨੂੰ ਭਾਰਤ ਬੰਦੀ ਕਾਲ ਦਿੱਤੀ ਗਈ, ਤੁਹਾਡੇ ਵੱਲੋਂ ਸਮਰਥਨ ਹੋਵੇ ਕਿਸ ਤਰ੍ਹਾਂ ਕੀ? ਸਾਡੇ ਵੱਲੋਂ ਪੂਰਾ ਸਮਰਥਨ ਹੋਊਗਾ ਜੀ ਉਹਦਾ, ਆਪਣਾ ਜਿਹੜਾ 8। ਸਵੇਰਾ ਪੰਜਾਬ ਲਈ ਤਰਨ ਤਾਰਨ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ। ਇਸੇ ਦੇ ਚੱਲਦੇ ਸ੍ਰੀ ਆਨੰਦਪੁਰ ਸਾਹਿਬ ਵਿੱਚ ਵੀ ਕਿਸਾਨ ਜਥੇਬੰਦੀਆਂ ਵੱਲੋਂ ਟੋਲ ਪਲਾਜ਼ਾ ਕੀਰਤਪੁਰ ਸਾਹਿਬ ਵਿਖੇ ਪ੍ਰਧਾਨ ਮੰਤਰੀ ਮੋਦੀ ਦਾ ਪੁਤਲਾ ਫੂਕਿਆ ਗਿਆ, ਜਿਸ ਵਿੱਚ ਭਾਰੀ ਗਿਣਤੀ ਵਿੱਚ ਕਿਸਾਨ ਬੀਬੀਆਂ ਅਤੇ ਬੱਚੇ ਵੀ ਸ਼ਾਮਲ ਹੋਏ ਅਤੇ ਮੋਦੀ ਸਰਕਾਰ ਨੂੰ ਰੱਜ ਕੇ ਕੋਸਿਆ ਗਿਆ। ਉਹਨਾਂ ਕਿਹਾ ਕਿ ਇੰਨਾ ਸਮਾਂ ਬੀਤਣ ਦੇ ਬਾਵਜੂਦ ਵੀ ਮੋਦੀ ਸਰਕਾਰ 'ਤੇ ਕੋਈ ਫਰਕ ਨਹੀਂ ਪਿਆ ਅਤੇ ਅਡਾਨੀ ਅਤੇ ਅੰਬਾਨੀ ਨੂੰ ਫਾਇਦਾ ਪਹੁੰਚਾਉਣ ਲਈ ਕਿਸਾਨਾਂ ਨੂੰ ਕੁਚਲਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਹਨਾਂ ਕਿਹਾ ਕਿ ਇਹ ਕਾਲੇ ਕਾਨੂੰਨ ਕਿਸਾਨਾਂ ਦੇ ਹੱਕ ਵਿੱਚ ਨਹੀਂ ਹਨ ਅਤੇ ਕਿਸਾਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਇਸ ਦਾ ਖਮਿਆਜ਼ਾ ਭੁਗਤਣਾ ਪੈ ਸਕਦਾ ਹੈ। ਤਾਂ ਜੀਤੋ ਜੀ ਜੱਚਾ ਬੱਚਾ ਸੰਸਥਾ ਪੰਜਾਬ ਅਤੇ ਕੇਅਰ ਵਨ ਕੇਅਰ ਆਲ ਗਰੁੱਪ ਆਸਟ੍ਰੇਲੀਆ ਦੇ ਸਹਿਯੋਗ ਦੇ ਨਾਲ ਚੱਲ ਰਹੀ ਫ੍ਰੀ ਡਿਸਪੈਂਸਰੀ ਪਿੰਡ ਸਹੋਟਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਕਿਸਾਨ ਵੀਰਾਂ ਦੇ ਲਈ ਸਾਡੇ ਜਿਹੜੇ ਆ ਲਗਾਤਾਰ ਜਿਹੜੀ ਆ ਉਹ ਹੈਲਪ ਕੀਤੀ ਜਾ ਰਹੀ ਆ। ਜੇ ਵੀਰਾਂ ਨੂੰ ਡਿਸਪੈਂਸਰੀ ਦੇ ਵਿੱਚ ਨਹੀਂ ਪਹੁੰਚ ਸਕਦੇ ਜਾਂ ਹੋਸਪਿਟਲ 'ਚ ਨਹੀਂ ਪਹੁੰਚ ਸਕਦੇ, ਤਾਂ ਅਸੀਂ ਜਿਹੜਾ ਸਪੈਸ਼ਲ ਕਿਸਾਨ ਵੀਰਾਂ ਨੂੰ ਜਿਹੜੀ ਆ ਹੈਲਪ ਕਰ ਰਹੇ ਹਾਂ। ਇੱਥੇ ਡਿਸਪੈਂਸਰੀ ਜੋ ਵੈਨ ਜਿਹੜੀ ਆ ਉਹ ਆ ਕੇ ਆਪਣੇ ਟੋਲ ਪਲਾਜ਼ਾ ਨਿੱਕੂਵਾਲ ਵਿਖੇ ਖੜ੍ਹਦੀ ਹੈ, ਅਤੇ ਅਸੀਂ ਜਿਹੜਾ ਵੀਰਾਂ ਨੂੰ ਕਹਿ ਦਈਦਾ ਕਿ ਜੇ ਕਿਸੇ ਨੂੰ ਵੀ ਦਵਾਈ ਦੀ ਜ਼ਰੂਰਤ ਹੈਗੀ ਆ ਤਾਂ ਉਹ ਆ ਕੇ ਜਿਹੜਾ ਆ ਵੈਨ ਦੇ ਕੋਲ ਦਵਾਈ ਲੈ ਸਕਦੇ ਨੇ। ਇਹ ਜਿਹੜਾ ਜਿਵੇਂ ਹੀ ਧਰਨਾ ਜਿੰਨਾ ਚਿਰ ਚੱਲੇਗਾ, ਸਾਡੇ ਜਿਹੜੇ ਮਾਤਾ ਜੀਤੋ ਜੀ ਅਤੇ ਕੇਅਰ ਵਨ ਕੇਅਰ ਆਲ ਗਰੁੱਪ ਆਸਟ੍ਰੇਲੀਆ ਦੀ ਜਿਹੜੀ ਮੈਡੀਕਲ ਟੀਮ ਹੈ ਉਹ ਇੱਥੇ ਜਿਹੜੀ ਆ ਨਿੱਕੂਵਾਲ ਇੱਥੇ ਪਹੁੰਚਿਆ ਕਰੇਗੀ ਅਤੇ ਉਹ ਮੈਡੀਕਲ ਸਹੂਲਤ ਦੇਵੇਗੀ। ਅਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਵੀ ਜੋ ਵੀ ਹੈ ਉਹ ਸਾਰੇ ਜਾਣੇ ਕਿਸਾਨ ਵੀਰਾਂ ਦਾ ਜਿਹੜਾ ਆ ਸਾਥ ਦੇਣ, ਇਸ ਜਿਹੜੀ ਆ ਹੁਮਾ ਕੇ ਜਿਹੜਾ ਇਹ ਘੜੀ ਦੇ ਵਿੱਚ ਜਿਹੜਾ ਉਹਨਾਂ ਨੂੰ ਜਿਹੜਾ ਹੌਸਲਾ ਵਧਾਈ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰਾ ਪੰਜਾਬ ਲਈ ਸ੍ਰੀ ਅਨੰਦਪੁਰ ਸਾਹਿਬ ਤੋਂ ਬਿਮਲ ਸੈਣੀ ਦੀ ਰਿਪੋਰਟ। ਕੇਂਦਰ ਸਰਕਾਰ ਵੱਲੋਂ ਖੇਤੀ ਸੋਧ ਬਿੱਲ ਦੇ ਨਾਂ 'ਤੇ ਲਾਗੂ ਕੀਤੇ ਗਏ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਲਈ ਪਿਛਲੇ 2 ਮਹੀਨਿਆਂ ਤੋਂ ਕਿਸਾਨ ਲਗਾਤਾਰ ਧਰਨੇ ਦੇ ਰਹੇ ਹਨ। ਕਿਸਾਨਾਂ ਵੱਲੋਂ ਦਿੱਲੀ ਵਿੱਚ ਪਹੁੰਚ ਕੇ ਪਿਛਲੇ 8 ਦਿਨਾਂ ਤੋਂ ਕੇਂਦਰ ਸਰਕਾਰ ਵੱਲੋਂ ਬਣਾਏ ਗਏ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਲਈ ਸੰਘਰਸ਼ ਜਾਰੀ ਹੈ। ਉੱਥੇ ਕਿਸਾਨਾਂ ਦੇ ਹੱਕ ਵਿੱਚ ਹਰ ਰੋਜ਼ ਕੋਈ ਨਾ ਕੋਈ ਜਥੇਬੰਦੀ ਸਾਹਮਣੇ ਆ ਰਹੀ ਹੈ। ਸਮਰਾਲਾ ਵਿੱਚ ਵੀ ਕਿਸਾਨਾਂ ਦੇ ਹੱਕ ਵਿੱਚ ਲੁਧਿਆਣਾ ਨੈਸ਼ਨਲ ਹਾਈਵੇ 'ਤੇ ਸਮਰਾਲਾ ਦੇ ਟੋਲ ਪਲਾਜ਼ਾ 'ਤੇ ਨੇੜੇ ਆਂਗਨਵਾੜੀ ਵਰਕਰਾਂ ਵੱਲੋਂ ਪ੍ਰਧਾਨ ਮੰਤਰੀ ਮੋਦੀ ਦਾ ਪੁਤਲਾ ਫੂਕਿਆ ਅਤੇ ਕੇਂਦਰ ਸਰਕਾਰ ਖਿਲਾਫ ਰੱਜ ਕੇ ਭੜਾਸ ਕੱਢੀ ਗਈ। ਜਿਹੜੇ ਮੋਦੀ ਨੇ ਕਾਲੇ ਕਾਨੂੰਨ ਕਿਸਾਨਾਂ ਲਈ ਮਜ਼ਦੂਰਾਂ ਲਈ ਸਭ ਲਈ ਪਾਸ ਕੀਤੇ ਨੇ, ਅਸੀਂ ਉਹ ਰੱਦ ਕਰਾਉਣ ਲਈ ਆਪਣੇ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਜਿੰਨਾ ਚਿਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ ਅਸੀਂ ਇੱਥੋਂ ਹਟਣਾ ਨਹੀਂ ਹੈਗਾ। ਜਿਹੜੇ ਮੇਰੇ ਵੀਰ ਦਿੱਲੀ ਗਏ ਹੋਏ ਨੇ ਅਸੀਂ ਉਹਨਾਂ ਦੇ ਨਾਲ ਪੂਰਾ ਸਾਥ ਦਿੰਦੇ ਹਾਂ ਅਤੇ ਅਸੀਂ ਉਹਨਾਂ ਦੇ ਨਾਲ ਜਿੱਥੇ ਵੀ ਸੱਦਣਗੇ ਉੱਥੇ ਜਾਵਾਂਗੇ ਅਤੇ ਇਹ ਕਾਲੇ ਕਾਨੂੰਨ ਵਾਪਸ ਕਰਕੇ ਹੀ ਅਸੀਂ ਘਰ ਵਾਪਸ ਆਵਾਂਗੇ। ਅਤੇ ਇਹਨਾਂ ਸਾਡੀਆਂ ਮੰਗਾਂ ਨੇ ਜਿਹੜੀਆਂ ਇਹ ਪੂਰੀਆਂ ਹੋਣੀਆਂ ਚਾਹੀਦੀਆਂ ਨੇ ਕਿਸਾਨਾਂ ਵੀਰਾਂ ਦੀਆਂ। ਅਤੇ ਅਸੀਂ ਇਸੇ ਸੰਬੰਧ ਦੇ ਵਿੱਚ ਅੱਜ ਅਸੀਂ ਮੋਦੀ ਸਰਕਾਰ ਦਾ ਅਡਾਨੀ ਦਾ ਇਹਨਾਂ ਦੇ ਪੁਤਲੇ ਫੂਕੇ ਨੇ ਅਤੇ ਜਿੰਨਾ ਚਿਰ ਇਹ ਵਾਪਸ ਨਹੀਂ ਲੈਂਦੇ ਅਸੀਂ ਇਹ ਫੂਕਦੇ ਰਹਾਂਗੇ। ਸਵੇਰਾ ਪੰਜਾਬ ਲਈ ਸਮਰਾਲਾ ਤੋਂ ਵਰੁਣ ਕੌਸ਼ਲ ਦੀ ਰਿਪੋਰਟ। All World Open Challenge 17 time gold medalist Mia Rafiq Mohammed Pandit Maulvi Begum Tantrik inna chora thagga to saavdan specialist Vashikaran satta number love marriage pati patni ch anban videsh ch pakka hona karobar da na chalna sirf 31 ghantiyan vich samadhan free Mia Rafiq Mohammed mobile 84374 94648 84374 94648। ਦੇਸ਼ ਦੁਨੀਆ ਦੀ ਹਰ ਵੱਡੀ ਖਬਰ ਦੇ ਲਈ ਹੁਣੇ ਡਾਊਨਲੋਡ ਕਰੋ ਨੰਬਰ 1 ਨਿਊਜ਼ ਐਪ ਦੈਨਿਕ ਸਵੇਰਾ ਟਾਈਮਜ਼।